ਦੂਜੇ ਪਾਸੇ ਸਰਾਵਾ ਪਿੰਡ ਹੈ ਇਸ ਖਿਡਾਰੀ ਦਾ
ਨਾਲ ਸਿੰਧੀ ਹੈ ਹੋਰ ਲੱਗਿਆ ਜੋ ਮੈਦਾਨ ਦੇ ਵਿੱਚ ਕੀਤੀ ਹੈ ਟਰਾਈ ਕਹਿੰਦੇ ਜੀਤ ਨੇ ਖੇਡ ਦੇ ਮੈਦਾਨ ਵਿੱਚ ਪਰ ਜੋਰ ਤੇ ਜਵਾਨੀ ਦੀ ਕਹਿੰਦੇ ਟੱਕਰ ਹੈ ਖੇਡ ਗਰਾਊਂਡ ਦੇ ਵਿੱਚ ਲਾਓ ਸਾਹਮਣੇ ਗੱਭਰੂ ਬਾਣ ਪੰਦ ਲਈ ਕਹਿੰਦੇ ਫੇਡ ਤਿਆਰ ਹੈ ਇਧਰ ਦੇ ਪਾਸੇ ਗਿੱਲ ਪਰਿਵਾਰ ਦਾ ਖਿਡਾਰੀ ਹੈ ਵੀ ਕਾਂ ਨੂੰ ਵੀ ਜਾਣਦੀ ਤੂੰ ਆਹ ਕਿੱਲ ਨੂੰ ਵੀ ਜਾਣਦੀ ਤੇ ਵੱਡੀਏ ਮਜਾਜਣੇ ਤੂੰ ਗਿੱਲ ਨੂੰ ਨੀ ਜਾਣਦੀ ਇਹ ਮੁੰਡਾ ਗਿੱਲ ਪਰਿਵਾਰ ਦਾ ਪਰ ਕਹਿੰਦੇ ਸਿੰਧੀਆ ਸਰਾਵਾਂ ਵਾਲਾ ਬੱਤੇ ਵਾਲਾ ਦੁੱਧ ਤੇ ਨਾਲ ਮਨਦੀਪ ਕਹਿੰਦੇ ਕੇਲਾ ਨਾਲ ਗਗੜ ਹੈ ਨਾਲ ਤਰਨਵੀਰ ਹੈ ਤੇ ਨਾਲ ਜਸਪਾਲ ਨੂੰ ਗਿਆ ਭਰਾ ਸਾਡਾ ਉੱਥੇ ਹੀ ਖੜੇ ਹੈ ਜਿੱਥੇ ਕੱਲ ਖੜੇ ਸੀ ਆਹ ਸਾਹਮਣੇ ਕਹਿੰਦੇ ਭੰਗੜੇ ਪੈ ਰਹੇ ਹੈ ਖੇਡ ਦੇ ਬਰਾਬਰ ਵਿੱਚ ਇਧਰ ਪਾਸੇ ਕਿੱਦੜ ਕਾਲੇ ਗਲੀ ਧਰਤੀ ਦਾ ਸਰਾਵਾਂ ਕਮਾਲ ਕਰਕੇ ਮੁੰਡੇ ਨੇ ਸਾਹੂ ਕਹਿੰਦੇ ਕਹਿੰਦੇ ਤਾੜੀਆਂ ਪਿਆ ਮਾਰਦਾ ਹੈ ਕਿਉਂਕਿ ਗਗਨ ਜੋਡੀ ਦਾ ਯਾਰ ਹੈ ਤੇ ਗੱਲਾਂ ਲੱਗਣੀਆਂ ਟਿਕਾਣੇ ਖੇਡ ਦੇ ਬਰਾਬਰ ਵਿੱਚ ਲਾਓ ਸਾਹਮਣੇ ਕਹਿੰਦੇ ਇਧਰਲੇ ਪਾਸੇ ਖੇਡ ਦੇ ਮੈਦਾਨ ਵਿੱਚ ਗੱਲਾਂ ਲੱਗਣੀਆਂ ਟਿਕਾਣੇ ਸਾਹੂ ਕਹਿੰਦਾ ਕਹਿੰਦਾ ਮੈਨੂੰ ਕੈਨੇਡਾ ਚਲੇ ਜਾਣ ਦੇ ਤੇ ਉੱਥੇ ਜਾ ਕੇ ਇੱਕ ਦਿਨ ਵੀ ਵੇਲ ਹਰੀ ਰਹਿਣਾ ਸਾਰੀਆਂ ਕਵੀਆਂ ਪੇਸ਼ੀਆਂ ਕੱਢ ਦੇਣੀ ਹੈ ਲਾਓ ਸਾਹਮਣੇ ਪਈ ਬਾਲ ਤਾੜੀ ਮਾਰੋ ਸਿੱਧੀ ਦੇ ਲਈ ਕਹਿੰਦੇ 500 ਰੁਪਏ ਨੇ ਵੱਡੇ ਮਾਰ ਹੈ ਖੇਡ ਬਰਾਮ ਦੇ ਵਿੱਚ ਗੱਲਾਂ ਹੋਣਗੀਆਂ ਲਾਓ 35 ਹੋ ਗਏ 35 ਸਾਹਮਣੇ ਪੈਂਦੀ ਬਾਂਦੇ ਹੋਰ ਗੁਰਪ੍ਰੀਤ ਬੱਲੇ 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 ਰਾਜੇ ਦੇ ਚਾਰ ਬੁੱਢਾ ਕਹਿੰਦੇ ਸਰਾਵਾਂ ਵਾਲਾ ਆਪਣੀ ਟੀਮ ਬੜੀ ਜੋੜ ਦਾ ਹੋਇਆ ਰਾਜੇ ਦੇ ਕਹਿੰਦੇ ਚਾਰ ਦੇ ਵਾਧੇ ਕਰ ਰੁੱਤੇ ਆ ਆਓ ਫੇਰ ਕਹਿੰਦੇ ਕਾਲੀ ਜੀ ਨਾਲ ਰਾਤ ਨੂੰ ਵੀ ਫੇਰ ਤਿਆਰ ਹੈ ਵਿਆਜ ਬਹੁਤ ਤਗੜਾ ਹੈ ਤੇ ਜਿਹੜਾ ਖਿਡਾਰੀ ਸਾਹਮਣਾ ਕਰਦਾ ਵਾ ਇਹਦਾ ਅੱਜ ਸਵਿਫਟ 30 ਦੇ ਨਾਲ ਜਿਹੜੇ ਬਾਲ ਕੀਤਾ ਜਾ ਰਿਹਾ ਹੈ ਇਹਦਾ ਸਵਿਫਟ ਗੱਡੀ ਦੇ ਨਾਲ ਕਹਿੰਦੇ ਬਾਅਦ ਸਵਾਉਣਾ ਅੱਜ ਆਓ ਭੈਣੀ ਬਾਤ ਉਧਰ ਆਓ ਬੱਲੇ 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 ਬਾਹੂ ਪਟਵਾਰੀ ਪੁਰ ਸਰਕਾਰੀ ਉਧਰਲੇ ਪਾਸੇ ਨਿੰਮਾ ਗਿੱਲ ਲੰਘੇ ਕੇ ਕਹਿ ਰਿਹਾ ਭਰਾ ਸਾਹਿਬ ਵੀ ਮੇਲੇ ਨਾਲ ਜੁੜੇ ਆਇਆ ਹੈ ਜਿਹਦੀ ਯਾਰੀਆਂ ਗਲੇਰਾਂ ਦੇ ਨਾਲ ਨਿੰਮਾ ਕਹਿੰਦੇ ਗਿੱਲ ਲੰਘੇ ਕੇ ਕਨੇਡਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਕਹਿੰਦੇ ਜੁੜੇ ਹੋਏ ਹੈ ਇਸ ਖੇਡ ਮੇਲੇ ਦੇ ਨਾਲ ਕੀਤੀਆਂ ਟਰਾਈਆਂ ਦੇ ਵੱਡੀ ਖੇਡ ਵਾਹ ਵੇਚ ਇੰਨਾ ਬਰਾੜ ਵਧੇ ਗਏ ਵੱਡਾ ਪ੍ਰਮੋਟਰ ਹੈ ਉਹ ਵੀ ਪੁੱਜਾ ਆਇਆ ਹੈ ਨਾਲ ਕੋੜ ਵਾਈ ਬੈਠਾ ਹੈ ਤੇ ਕੋੜ ਦੇ ਬਾਹਰ ਗੁਰਜੀਤ ਕਹਿੰਦੇ ਭਰਾ ਸਾਡਾ ਆਇਆ ਹੈ ਇਹ ਕਹਿੰਦੇ ਮਾਣ ਸਤਕਾਰ ਯੋਗ ਕਹਿੰਦੇ ਵੀਰ ਨੇ ਖੇਡ ਦੇ ਬਰਾੜ ਵਿੱਚ ਆਓ ਸਾਹਮਣੇ ਭਗਤੇ ਵਾਲੇ ਨੂੰ ਅੱਜ ਕਹਿੰਦੇ ਵਾਸ਼ਿੰਗ ਮਸ਼ੀਨ ਦਿੱਤੀ ਜਾਣੀ ਹੈ ਖੇਡ ਦੇ ਬਰਾੜ ਵਿੱਚ ਲਈ ਜਿੱਤਿਆ ਛਾਲਾ ਨਹੀਂ ਮਾਰ ਰਹੀਆਂ ਮੇਰੇ ਬਾਈ ਸਟੇਜ ਤੇ ਆ ਜਾ ਤੂੰ ਆਪਾਂ ਕੜੀਆਂ ਲਾਵਾਂਗੇ ਲਾਓ ਸਾਹਮਣੇ ਖੇਡ ਦੇ ਬਰਾੜ ਵਿੱਚ ਆਓ ਸਾਹਮਣੇ ਪ੍ਰਵੇਸ਼ਾ ਦੀ ਵੀ ਬਾਲ ਬੋਲ ਲਈ ਫੇਰ ਕਹਿੰਦੇ ਗਗਨ ਹੋ ਰਿਹਾ ਹੋਇਆ ਕਾਲੀ ਕਿਰੀ ਧਰਤੀ ਹੈ ਉਧਰ ਪਹਿਲੀ ਵਾਰ ਤੇ ਕਹਿੰਦੇ ਸਿੱਧੀ ਟਰਾਈ ਕਰਵਾ ਦੇ ਉਧਰ ਆਓ ਬੱਲੇ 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 ਆਓ ਬੱਲੇ ਬੱਲੇ ਵੀ ਮੈਂ ਖੜੀ ਟੇਸ਼ਨ ਤੇ ਰਹਿ ਗਈ ਆਪ ਨੂੰ ਗੱਡੀ ਚੜ੍ਹ ਗਏ ਆਓ ਖਿਡਾਰੀ ਕਹਿੰਦੇ ਆਊ ਵੀ ਵਾਪਸ ਹੈ ਹੋਰ ਵੱਡੀਆਂ ਬੇਟਾ ਕਹਿੰਦੇ ਗਗਨ ਆਊਟ ਕਰਦੀ ਹੈ ਆਓ ਮੁੰਡੇ ਦੀ ਕਹਿੰਦੇ ਬੱਲੇ ਬੱਲੇ ਕਰਾਉਂਦੀ ਹੈ ਫੇਰ ਵੀ ਗਰਾਊਂਡ ਦੇ ਵਿੱਚ ਸਾਰੀ ਕਸਰ ਕੱਢਦੇ ਬੋਲ ਕੇ ਹੁਣ ਕੀ ਹੋ ਗਿਆ
ਚੋਟੀ ਚੋਟੀ ਦੇ ਦੋ ਖਿਡਾਰੀ ਜਿਹੜੇ ਦੌਰ ਤੇ ਹੈ ਇਹ ਆ ਕਾਲੇ ਕੇ ਪਿੰਡ ਦਾ ਕਹਿੰਦਾ ਗਰੀਬ ਨੌਜਵਾਨ ਅਗਲੀ ਉਮਰ ਦੀ ਸ਼ੁਰੂਆਤ ਕੌਂਦਲੀ ਖੇਡ ਦੇ ਬਰਾਂਡ ਵਿੱਚ ਲਾਓ ਸਵਰ ਇਧਰਲੇ ਪਾਸੇ ਖੇਡ ਦੇ ਬਰਾਂਡ ਵਿੱਚ ਇਧਰਲੇ ਪਾਸੇ ਪਰ ਉਧਰੇ ਪਾਸੇ ਕਹਿੰਦੇ ਕਰਨ ਦੇ ਵਾਅਦੇ ਕਰ ਦਿੱਤੇ ਆਪਣੀ ਟੀਮ ਲਈ ਹੋਰ ਕਰਨ ਦਾ ਕਹਿੰਦੇ ਵਾਅਦਾ ਕਰਦਾ ਹੈ ਉਦੋਂ ਪਾਣੀ ਵਾਲੇ ਬਾਬਾ ਜੀ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ ਨਾਲ ਜੀਵਨ ਭਗਤੇ ਵਾਲਾ ਪਾਣੀ ਵੀ ਕਹਿੰਦੇ ਵੱਡੀ ਸੇਵਾ ਕਰ ਰਿਹਾ ਹੈ ਬਹੁਤ ਵੱਡਾ ਧੰਨਵਾਦ ਸਾਡੀ ਸਰਕਾਰ ਹੁੰਦੀ ਰਹਿੰਦਾ ਹੈ ਲਾਓ ਸਾਹਮਣੇ ਅਗਲੀ ਬਾਲ ਪਾਉਂਦੀ ਫੇਰ ਕਾਲੇਗਰੀ ਧਰਤੀ ਦਾ ਕਹਿੰਦੇ ਕਾਂਤੀ ਵਧਿਆ ਹੋਇਆ ਹੈ ਯਾਨੀ ਕਿ ਕਾਂਤੀ ਬਈ ਹੈ ਟੈਗ ਤੇ ਪੰਜਾਬੀ ਦੀ ਰਸਤਾ ਵੀ ਆਏ ਵਾਲ ਕਰ ਲੈ ਪੰਜਾਬੀ ਦੀ ਰਸਤਾ ਵੀ ਆਏ ਵਾਲ ਕਰ ਲੈ ਲਾਓ ਸਾਹਮਣੇ ਕਹਿੰਦੇ ਗਿਣਤੀ ਖੇਡ ਦੇ ਬਾਅਦ ਜ਼ੋਰ ਲਾਉਂਦਾ ਨਾ ਜਦੋਂ ਉਦੋਂ ਵੀ ਗੁੱਸਾ ਵੀ ਆਉਂਦਾ ਜਦੋਂ ਜ਼ੋਰ ਲੱਗਦਾ ਲਾਓ ਸਾਹਮਣੇ ਕਹਿੰਦੇ ਕਾਂਤੀ ਦੀ ਬਾਲ ਦੇ 1 ਕਰੋੜ ਦਾ ਵਾਅਦਾ ਹੋ ਗਿਆ 1 ਕਰੋੜ ਦਾ ਕਹਿੰਦੇ ਵਾਅਦਾ ਕਰ ਦਿੱਤਾ ਖੇਡ ਦੇ ਨਾਮ ਦੇ ਵਿੱਚ ਔਰ ਸਾਹਮਣੇ ਵਿਆਜ ਬਹੁਤ ਤਗੜਾ ਖੇਡਿਆ ਜਾ ਰਿਹਾ ਹੈ ਜਿਹੜੀ ਜਿੱਤਗੀ ਉਹਨੇ ਕਬੂਲਪੁਰ ਦਾ ਫਾਈਨਲ ਖੇਡਣਾ ਹੈ ਤੇ ਜਿਹੜੀ ਹਰੀ ਉਹਨੂੰ ਸਬਰ ਕਰਨਾ ਪੈਣਾ ਹੈ ਆਓ ਸਾਹਮਣੇ ਮਾਰ ਪੈ ਰਹੀ ਹੈ ਕਾਂਤੀ ਦੀ ਬੁੱਢਾ ਕਾਲੇਗੇ ਵਾਲਾ ਉਧਰ ਆਓ ਹਰਮਨ ਢਾਈ ਕਰੋੜ ਹੈ ਇਹ ਰਨ ਜਿਹੜੇ ਦੋ ਦੇ ਵਾਧੇ ਅਗਲੀ ਬਾਲ ਪਾਉਂਦੀ ਫੇਰ ਕਾਲੇ ਕੇ ਪਿੰਡ ਦਾ ਕਦੇ ਕਦੇ ਗਲਤੀ ਇਸ ਵੇਲੇ ਖੇਡ ਦੀ ਰੰਗ ਦੇ ਵਿੱਚ ਵਧਿਆ ਹੋਇਆ ਹੈ ਮੈਚ ਬਹੁਤ ਤਗੜਾ ਹੈ ਦੋ ਟੀਮਾਂ ਦਾ ਕਹਿੰਦੇ ਜ਼ੋਰ ਲੱਗਿਆ ਵੀ ਮੁੜ ਤੋਂ ਮੁੜ ਕੀ ਹੋ ਗਿਆ ਲੱਗਿਆ ਜ਼ੋਰ ਜੋ ਬਰੋਗਾ ਬੰਦਾ ਵੀ ਨਹੀਂ ਚੁੱਕਦਾ ਜਿਸ ਵਕਤ ਪਾਣੀ ਵਾਲੇ ਬਾਬੇ ਲਈ ਵੰਡਾ ਪਿਆਰ ਦਿੱਤਾ ਹੈ ਲਾਓ ਸਾਹਮਣੇ ਕਹਿੰਦੇ ਬਰਾਂਡ ਦੇ ਵਿੱਚ ਆ ਜੋਰ ਦੀਆਂ ਗੱਲਾਂ ਦੇ ਮਾਤਾ ਨੇ ਕਿੱਧਰ ਕਾਲੇ ਗਲੀ ਧਰਤੀ ਦਾ ਖੇਡ ਬਰਾਂਡ ਦੇ ਵਿੱਚ ਲਾਓ ਸਾਹਮਣੇ ਕਹਿੰਦੇ ਕਮਾਲ ਕਰ ਦਿੱਤੀ ਹੈ ਖੇਡ ਦੇ ਬਰਾਂਡ ਵਿੱਚ ਬੜੀਆਂ ਵੱਡੀਆਂ ਟੀਮਾਂ ਬੜੀਆਂ ਦੇ
बंद हो जाता लाओ सामने उधर रेखाई भी मुझे निकले तगड़िया वाला पातिया ने हर मारे भी कहते भले भले कराते हैं कदे धूमी वाले हर मारे चढ़ते हुए हैं कदे मार मार पे हर मारे अगर गला है पर आ मुंडा सलावा दी धरती है आओ बोले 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 कीती ट्राई ते ओ तो रेखाई भी हर के ऐसे लेकरा फादा मोटे आई जरूर होता है एक समाप्ति पचहत्तर हो गए जी भी शेयर करी चलो जिन्हें जाने वेले लाओ सामने कहते खेड़ बराड बिलावर करने लिए फिर कहते कंती तैयार है लाओ सामने कहते खेड़ बराड में जाओ और मुंडे कहते बिलावर पाउंड लिए खेड़ गांड कहते तैयार है एक कंतिया यारे के लिए करती का सामने कहते हर पर राव है इस सरावा पे ने से पेड़ राव उड़ा है खेड़ बराड देवे जी मेरे मित्रों लाओ दूजे दिमाग से कहते फिर तैयार है खेड़ बराड में जाओ कीतिया आई बड़ी बड़ी राड टिका है ते खेड़ बराड लाओ खेड़ ब्राह्मण में जी गल लगी है बिनाड़े मेरे मित्रों लाओ सामने बल्ले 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 आई तेरा आई तेरा आई तेरा आओ सामने खेड़ ब्राह्मण में जा इधर एक पास एक माल कर दी भी बहुत एक काट दे रही देना लारे जिंदगी रू लाके वो तो पासा बड़ा उधर पासा बाकी जब पाके मारे फिर देना सेवा सेरे लाउंगे हुंदे हैं हुंदे तावे तावे लेखा रू हराउंगे हुंदे हैं हुंदे तावे तावे लेखा रू हराउंगे हुंदे हैं आओ सामने के लिए कंती बाबा उधरी बाबा है खेड़ दे बराबर भी दे आओ कंती कंती के लिए बाला पा रहे हैं खेड़ दे बराबर हो दे हुंदा बाप को लिखे दे प्यार है प्यार पाओ तगड़ा दोनों टीम आ रहा है बाप मोर इशारे हो गए हैं एक बाप और खेड़ दे बराबर एक लिए जुड़ गए हैं उधर मेरी बेनती जे किसे टीम ने खिलाड़ी के प्रशादा वाली झगड़ा है तो कमेटी अस्वीकार कर ले मेरी बेनती है जे किसे टीम ने खिलाड़ी ने प्रशादा वाली उधरले पासे खेड़ दे बाहर भेजा लारा सड़ा मामा फिर नाल उधरले पासे गए साडे गुरदीप जी गुरजीत जी उधर सेवा कर रही है वड्डी सेवा कर रहे ने धन्यवाद है शके रे शका वज रहा है काले काले आ देख ते अपने आप उंडी हिंडी हो गई ना ते लोकां ने केड़ा ना घरे सड़ के खड़काए है ते पताउण भी ताई मारी होगा ये साडे ना उंडी की हो गई ना ते लोकां ने केड़ा भरे आगे मुट गया है पता उन्हों भी है खेल रे बाद विच लाओ सामने कमाल कर दी मेरे मित्रों कल्ले कल्ले भारा जोर लग्या पिया है कबड्डी दे बाहों करते आ पिंडे है ते क्रिकेट दे कल्ले स्टार पैदा होया है सारिया खेडां नूं मारदा प्रापर है ए
109 ਬਣ ਗਏ 9
109 बन गई है, 7 ओवर की कहते समाप्ति हो गई है। आ खिलाड़ी कहते जुगराज आ गया तालीगिरी धरती है, ये भी कहते चरते है जुगराज भाई तगड़िया बोलिया पैनियां है सामने हरमन प्यार हरमन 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 सामने पेंदे बिना ढोलो भगड़े लोगी वेले खड़ खड़ के नवे पिंड का राजा किला गला लिखता कुकी जड़ जड़ के लाओ सामने खेड दे बाहर ले जा इधर पासे पेंदी बाल फिर ओ बल्ले ਉਹ ਭਰਾ ਉਹਨੂੰ ਕਹਿੰਦੇ 15,000 ਦੇ ਨਾਲ ਵੱਡੇ ਸਨਮਾਨ ਕੀਤੇ ਜਾਣੇ ਆ ਕੋਟ ਸੁਖੀ ਨੇ ਬਿੱਟੂ ਦੇ
ਬਹੁਤ ਬੜਾ ਭਰਾਵਾਂ ਹੈ ਸ਼੍ਰਾਵਣੀ ਗੁਰਦੇਵਾਂ ਦੀ ਗੱਡੀ ਦਿੱਤੀ ਜਾਣੀ ਹੈ ਤੇ ਨਾਲ ਕਹਿੰਦੇ ਭਗਤੇ ਦੇ ਜੀਵਨ ਲਈ ਵਾਸ਼ ਮਸ਼ੀਨ ਹੈ ਤੇ ਨਾਲ ਮੋੜਾ ਸਾਡਾ ਵੀ ਹੈ ਗੁਰੂ ਸਰੀ ਹੈ ਉਹ ਭਰਾ ਲਈ ਕਹਿੰਦੇ ਵਾਸ਼ ਮਸ਼ੀਨ ਜਿਹੜੀ ਸਨਮਾਨ ਦੇ ਵਿੱਚ ਦਿੱਤੀ ਜਾਣੀ ਹੈ ਨਾਲ ਮਨਦੀਪ ਦੋਈਵਾ ਭਲੂਰ ਪੈਂਦਾ ਵਾ ਉਹ ਭਰਾ ਦੀ ਵੱਲੋਂ ਸਾਬੇਰਾ ਦੇ ਨਾਲ ਕਹਿੰਦੇ ਗੁਰਪੀ ਦਾ ਪੰਜ ਪੰਜ ਫੁੱਟ ਦੇ ਕੰਬਾਂ ਦੇ ਨਾਲ ਕਹਿੰਦੇ ਵੱਡਾ ਸਨਮਾਨ ਕੀਤਾ ਜਾਣਾ ਵੀ ਨਹੀਂ ਜੋ ਅੱਜ ਕਹਿੰਦੇ ਵੱਡੇ ਵਾਲੋ ਸਨਮਾਨਾਂ ਦੀਆਂ ਗੱਲਾਂ ਹੈ ਦਿਲਾਂ ਵੀ ਬਹੁਤ ਤਕੜਾ ਹੈ ਔਰ ਗੱਲਾਂ ਵਾਲੇ ਟਿਕਾਣੇ ਲੱਗੀ ਹੈ ਮੈਂ ਵੀ ਗੁਰਪੀ ਬਾਈ ਆਪਾਂ ਲਾਈਏ ਫਿਰ ਬੱਲੇਬਾਜ਼ ਆ ਗਏ ਹੈ ਬੱਲੇਬਾਜ਼ ਆ ਗਏ ਆਪਾਂ ਫਿਲਡੇ ਲਾਈਏ ਬਹੁਤ ਤਕੜਾ ਗੈਂਦ ਦੋਨੋਂ ਟੀਮਾਂ ਦੇ ਦਰਮਿਆਨ ਕਹਿੰਦੇ ਖੇਡਿਆ ਜਾ ਰਿਹਾ ਹੈ 134 ਰਨਾਂ ਟਾਰਗੇਟ ਹੈ ਪਹਿਲੇ ਓਵਰ ਦੀ ਸ਼ੁਰੂਆਤ ਕਰ ਲਈ ਖਿਡਾਰੀ ਕਹਿੰਦੇ ਪਿਆਰ ਖੇਡ ਦੇ ਲਾਹੌਰ ਦੇ ਵਿੱਚ ਉਧਰ ਫੌਜੀ ਕਹਿੰਦਾ ਇਹ ਲੱਖਾਂ ਪਹਿਲਾਂ ਓਵਰ ਲਾਵੇ ਤੇ 11,000 ਰੁਪਏ ਦੇ ਗਏ ਲੱਖਾਂ ਵੀ ਕਹਿੰਦਾ ਮੈਨੂੰ ਹੱਸਦਾ ਵੀ ਏਦਾਂ ਕਰਦੇ ਸਾਰੇ ਬਹੁਤ ਬਹੁਤ ਵੱਡਾ ਧੰਨਵਾਦ ਹੈ ਉਧਰ ਆਪਣਾ ਕਬੱਡੀ ਖਿਡਾਰੀ ਨਾਲ ਕਰਦੇ ਨਾਲ ਲਾਗੀ ਸਾਡਾ ਵੀਰ ਆਏ ਉਹ ਭਰਾ ਕਹਿੰਦੇ ਵੀ ਲੱਖਾਂ ਥੱਲੇ ਵੀ ਕੈਦ ਕਰੇਗਾ ਉਹਨੇ 500 ਰੁਪਏ ਲੈਣੇ ਹੈ ਤੇ ਜਿੰਨੇ ਕੈਦ ਲੱਖਾਂ ਛੱਡੇਗਾ ਉਹਨੇ 500 ਲੱਖੇ ਤੋਂ ਲੈਣੇ ਹੈ ਇਹ ਵੀ ਗੱਲ ਪੱਕੀ ਹੈ ਆਓ ਸਾਹਮਣੇ ਕਹਿੰਦੇ ਹਿਸਾਬ ਕਿਤਾਬ ਬਰਾਬਰ ਹੀ ਰੱਖਣਾ ਆਪਾਂ ਆਹ ਮੈਂ ਨਾਲ ਜੁੜੀਏ ਪਹਿਲੇ ਓਵਰ ਦੀ ਸ਼ੁਰੂਆਤ ਆਹ ਮੁੰਡੇ ਨਾਲ ਕਹਿੰਦੇ ਸਵਿਫਟ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਇਹ ਆ ਕਹਿੰਦੇ ਸੁਖਦੇਵ ਸਿੰਘ ਫੌਜੀ ਦੇ ਘਰ ਦਾ ਜਨਾਬ ਗੁਰਪ੍ਰੀਤ ਸਰਾ ਬਾਬਾ ਇਸ ਵੇਲੇ ਪਹਿਲੀ ਵਾਰ ਪੌਦਰੀ ਤਿਆਰ ਹੈ ਇਹਦੇ ਪੌਲਵੀ ਵਾਲੇ ਜੋ ਕਹਿੰਦੇ ਮੋਟਰਸਾਈਕਲ ਜਿੱਤਿਆ ਹੈ ਪਹਿਲੀ ਬਾਤ ਹੈ ਸਾਹਮਣੇ ਆਓ ਕਾਲੇ ਕੋਟੇ ਲਾ ਕੇ ਗੁਰਨ ਹੈ ਇਹਦੇ ਪਿੱਕੀ ਚੌਂਟਰ ਦੇ ਉੱਤੇ ਜੋ ਕਹਿੰਦੇ ਬਰੂਤੀ ਗੱਡੀ ਜਿੱਤੀ ਹੈ ਇੱਕ ਕਮਾਲ ਪਰੇ ਜੋ ਕਹਿੰਦੇ ਮੋਟਰਸਾਈਕਲ ਦਿੱਤੇ ਹੈ ਤੇ ਕੁੱਲ ਮਿਲਾ ਕੇ 3 ਮੋਟਰਸਾਈਕਲ ਤੇ 3 ਹੀ ਮੋਡੀਫਾਈ ਜੇਲ ਵੀ ਦਿੱਤੇ ਹੈ ਤੇ ਚੜ੍ਹਾਈ ਆ ਗਗੜੇ ਦੀ ਗਗੜੇ ਦੇ 3 ਲਗਾਤਾਰ ਛੱਕੇ ਉਧਰ ਮਿੰਨਾ ਬਾਈ ਕਹਿੰਦਾ ਵੀ 500 ਰੁਪਏ ਦਵੇਗਾ 500 ਦਿੱਤਾ ਜਾਵੇਗਾ ਪਰ ਵੇਖਣੀ ਵੀ ਬਾਲ ਪਾਉਣ ਲਈ ਫੇਰ ਨੌਜਵਾਨ ਕਹਿੰਦੇ ਤਿਆਰ ਹੈ ਵੈਦ ਚੋਟੀ ਦਾ ਆਹ ਫੁੱਟੂ ਕੋਲ ਸੁੱਜੇ ਦਾ ਗੱਲ ਕਰ ਰਹੇ ਹੈ ਲਾਓ ਸਾਹਮਣੇ ਕਹਿੰਦੇ ਖੇਡ ਦੇ ਬਾਹਰ ਵੇਜਾ ਜਿਹਦੇ ਪਹਿਲਾ ਓਵਰ ਪਾਉਣਾ ਇਹਨੂੰ ਜਲਦੀ ਕਹਿੰਦੇ ਗੱਡੀ ਮੇਰੇ ਵਿੱਚੋਂ ਔਰ ਗੱਡੀ ਜਿੱਤੀ ਹੈ ਖੇਡ ਦੇ ਬਾਹਰ ਵੇਜਾ ਲਾਓ ਸਾਹਮਣੇ ਕਹਿੰਦੇ ਪਹਿਲੀ ਵਾਰ ਇਹ 5-6 ਮੋਟਰਸਾਈਕਲ ਜਿੱਤੇ ਹੈ ਇੱਕ ਗੱਡੀ ਦਾ ਕਹਿੰਦੇ ਜੇਤੂ ਨੌਜਵਾਨ ਔਰ ਇੱਕ ਸਾਲ ਫਿਲੇ ਮੋਗੇ ਦਾ ਕਹਿੰਦੇ ਸਾਰੇ ਸਾਲ ਦਾ ਬੈਸਟ ਕੱਢਿਆ ਗਿਆ ਹੈ ਇਹ ਅਗਰ ਕਾਲੇ ਕਹਿੰਦੀ ਧਰਤੀ ਦਾ ਮੈਂ ਤੇ ਕਹਿੰਦੇ ਸ਼ੀਰਾ ਗੱਲ ਕਰਦਾ ਭਰਾ ਸਾਡਾ ਲਾਓ ਸਾਹਮਣੇ ਕਹਿੰਦੇ ਗਾਜਰੀ ਟਿਕਾਣੇ ਲੱਗ ਗਈ ਮੈਚ ਬਹੁਤ ਚੋਟੀ ਦਾ ਦੋਨੋਂ ਟੀਮਾਂ ਦੇ ਦਰਮਿਆਨ ਕਹਿੰਦੇ ਖੇਡਿਆ ਜਾ ਰਿਹਾ ਹੈ ਉਧਰ ਮਾਤਾ ਜੀ ਕਹਿੰਦੇ ਜੱਠੀ ਭਾਈ ਤੋਂ ਚੱਲ ਕੇ ਆਏ ਹੈ ਜਿਨ੍ਹਾਂ ਦੇ ਪੇਟ ਨੂੰ ਉਧਰ ਅੰਗ ਹੋਇਆ ਹੈ ਔਰ ਘਰ ਦਾ ਗੁਜ਼ਾਰਾ ਬਹੁਤ ਔਖਾ ਉਹਨਾਂ ਦੇ ਬੱਚੀ ਦੀ ਕਹਿੰਦੇ ਫੀਸ ਭਰਨੀ ਹੈ ਉਹ ਮਾਤਾ ਜੀ ਸਾਡੇ ਇੱਕ ਆਸ ਇੱਕ ਉਮੀਦ ਲੈ ਕੇ ਆਏ ਹੈ ਤੇ ਸਾਰਿਆਂ ਨੂੰ ਬੇਨਤੀ ਆ ਥੋੜਾ ਮੋਟਾ ਬਣਦਾ ਮਾਨ ਸਨਮਾਨ ਜਿਹੜਾ ਜ਼ਰੂਰ ਕਰਨਾ ਹੈ ਪਰ ਉਧਰ ਵੇਖਾਂਗੇ ਵੀ ਬਾਹਰ ਪਾਉਣ ਲਈ ਫੇਰ ਨੌਜਵਾਨ ਕਹਿੰਦੇ ਤਿਆਰ ਆ ਖੇਡ ਦੇ ਨਾਲ ਵਿੱਚ ਆਓ ਸਾਰਾ ਵਾਲਾ ਕਹਿੰਦੇ ਗੁਰਪ੍ਰੀਤ ਉਸ ਨੇ ਪਹਿਲੀ ਵਾਰ ਦੇ ਉਧਰ ਆਓ ਸਾਹਮਣੇ ਤਾੜੀ ਤਾੜੀ ਤੇ ਤਾੜੀ ਵੱਜੀ ਆਓ ਬੱਲੇ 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 ਰਾਖੀ ਕਹਿੰਦੇ ਕਹਿੰਦੇ ਕਮਾਲ ਕਰ ਦਿੱਤੀ ਖੇਡ ਦੇ ਰਾਉਂਡ ਵਿੱਚ ਗੱਲ ਕਹਿੰਦੇ ਸਿਰੇ ਲਾ ਦਿੱਤੀ ਹੈ ਉਧਰਲੇ ਪਾਸੇ ਗੁਰਪ੍ਰੀਤ ਕਹਿੰਦੇ ਯੂਸ ਵਿੱਚ ਬੈਠਾ ਭਰਾ ਸਾਡਾ ਔਰ ਤੇ ਨਾਲ ਕਹਿੰਦੇ ਰੱਬ ਹੀ ਕੋ ਜਾਇਆ ਹੈ ਸਾਰੇ ਬੁਲਾਰਿਆਂ ਦੇ ਵੀ 200 ਦੇ ਵੱਡੇ ਮਾੜਾ ਹੈ ਇਸੇ ਪਿੰਡ ਦੇ ਜਸ਼ਨ ਦੇ ਲਈ ਔਰ ਨਾਲ ਕਹਿੰਦੇ ਭਰਾ ਸਾਡੇ ਕਾਜ ਦੇ ਲਈ ਤੇ ਨਾਲ ਕਹਿੰਦੇ ਧਰਮੇ ਕਲੇਰ ਦੇ ਲਈ ਰਾਜੇ ਲਈ ਤੇ ਨਾਲ ਕਹਿੰਦੇ ਇੰਡੀਅਨ ਦੇ ਲਈ ਤੇ ਨਾਲ ਕਹਿੰਦੇ ਭਰਾ ਸਾਡੇ ਸਿਰੇ ਦੇ ਲਈ ਤੇ ਦਾਸ ਦੇ ਵੱਡੇ ਮਾੜਾ ਹੈ ਇਹ ਸਾਰੇ ਭਰਾ ਆਪਣੇ ਜਿਹੜੇ ਪੈਸੇ ਫੜ ਕੇ ਲੈ ਜਾਣ ਮੇਰੀ ਬੇਨਤੀ ਹੈ ਲਾਓ ਸਾਹਮਣੇ ਕਹਿੰਦੇ ਗੁਰਪ੍ਰੀਤ ਹੈ ਖੇਡ ਦੇ ਬਾਹਰ ਵਿੱਚ ਪਾਲ ਕਰ ਲਈ ਕਹਿੰਦੇ ਫੜਿਆ ਹੋਇਆ ਹੈ ਲਾਓ ਸਾਹਮਣੇ ਕਹਿੰਦੇ ਦੂਜੇ ਪਾਸੇ ਹੌਸਲਾ ਬਹੁਤ ਵੱਡੀ ਚੀਜ਼ ਹੈ ਸ਼ੀਰਾ ਗੱਲ ਕਰਦਾ ਆ ਭਰਾ ਸਾਡਾ
ਲਾਓ ਸਾਹਮਣੇ ਉੱਧਰ ਕਹਿੰਦੇ ਇੱਕ ਤਗੜੀ ਬਾਲ ਕਹਿੰਦੇ ਖੋਰ ਫਰੀਦਰੀ ਪਾਈ ਹੈ ਇਹ ਆ ਕਹਿੰਦੇ ਸਰਾਵਾਂ ਦੀ ਧਰਤੀ ਦਾ ਖੇਡ ਬੜੇ ਨਾਮ ਦੇ ਵਿੱਚ ਲਾਓ ਬਾਹਰ ਪਾਉਂਦੀ ਕਹਿੰਦੇ ਫੇਰ ਪਿਆਰ ਹੈ ਵੈਦ ਕੋਟੀ ਦਾ ਆਓ ਸਾਹਮਣੇ ਕਲਤੀ ਕਲਤੀ ਕਾਲੇ ਕੇ ਜਿਹੜਾ ਪਹਿਲੀ ਵਾਰ ਬੋਲੇ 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 ਵਾਹ ਉਹ ਮੁੰਡੇ ਹੈ ਵਾਹ ਵਾਹ ਉਹ ਮੁੰਡੇ ਹੈ ਸਰਾਵਾਂ ਵਾਲਾ ਕਹਿੰਦੇ ਚੜ ਚੜ ਬਾਲਾ ਪਾਈ ਤੁਰਿਆ ਆਉਂਦਾ ਹੈ ਕੀ ਪੈਂਦੀਆਂ ਨੇ ਬਾਲਾ ਯਾਰੋ ਚੜ ਚੜ ਕੇ ਇਹ ਬੇਗਰਾ ਜਵਾਨਾਂ ਲੋਕੋ ਖੜ ਖੜ ਕੇ ਸਾਧਾਂ ਦੇ ਘੇੜਾ ਦੇ ਵਿੱਚ ਭੇਡ ਹੋਣੇ ਹੈ ਸ਼ੇਰਾਂ ਦੇ ਪਹਾੜਾਂ ਨਾਲ ਮੱਥੇ ਲਾਉਣੇ ਹੈ ਚੁੱਕ ਚੁੱਕ ਮੱਝਾਂ ਪੂਰੀਆਂ ਵੀ ਖੋਲਿਆ ਖੁੱਟਾਂ ਦੇ ਵਿੱਚ ਜਾ ਪਹਿਲਾ ਓਵਰ ਸਮਾਪਤ ਬਾਈ ਜੀ ਦੱਸੀਏ ਕਿੰਨੇ ਵੱਜ ਗਏ ਖਾਣ ਪੀਣ ਤੋਂ ਵੀ ਬਈ ਯਾਰ ਹੁਣ ਕਈ ਯਾਰ ਨੈਟਵਰਕ ਪ੍ਰੋਬਲਮ ਹੋ ਜਾਂਦੀ ਹੈ ਰੁਕਦਾ ਨੀ ਉਹ ਬੰਦ ਹੋ ਜਾਂਦਾ ਬਈ ਯਾਰ ਇਧਰੇ ਪਾਸੇ ਖਿਲਾਵਰ ਕਰਨ ਦੇ ਲਈ ਖਿਲਾੜੀ ਕਹਿੰਦੇ ਤਿਆਰ ਹੈ ਜਲਦੀ ਨਾਲ ਵੀ ਕਿੰਨੇ ਇੱਕ ਵਾਰੀ ਜੀਤੀ ਨੂੰ ਜ਼ਰੂਰ ਦੱਸੋ ਕਿੰਨੇ ਸਕੋਰ ਹੈ ਹੋਰ ਹੈ ਨਾ ਜੀ 132 ਰਨ ਬਾਕੀ ਰਹਿੰਦੇ ਹੈ 132 ਰਨ ਬਾਕੀ ਹੈ ਆਹ ਖਿਡਾਰੀ ਆ ਗਿਆ ਸੂਫੀ ਕਹਿੰਦੇ ਸਰਾਵਾਂ ਦੀ ਧਰਤੀ ਰਹਿ ਬਾਹਰ ਪਾਉਣ ਲਈ ਮੁੰਡਾ ਤਿਆਰ ਹੈ ਇਹਦੇ ਇਹਦੇ ਗਗਨੇ ਬਾਈ ਪੰਜ ਵਾਰੇ ਦੂਜੇ ਚ ਇਹਦੇ ਪੰਜ ਕੀ ਹੈ ਯਾਰ ਨੈਟਵਰਕ ਕਲੀਅਰ ਡਾਊਨ ਹੋ ਜਾਂਦਾ ਨਾ ਖੇਡ ਦੇ ਗਰਾਊਂਡ ਦੇ ਵਿੱਚ ਤਾਂ ਕਰਕੇ ਆਹ ਫੇਰ ਆਪਣੇ ਕਹਿੰਦੇ ਵਾਅਦੇ ਕਰ ਰਹੇ ਨੇ ਰੀਕਨੈਕਟ ਆਉਣ ਲੱਗ ਜਾਂਦਾ ਰੀਕਨੈਕਟਿੰਗ ਆਉਣ ਲੱਗ ਜਾਂਦਾ ਤਾਂ ਕਰਕੇ ਹੋਰ ਕੋਈ ਚੱਕਰ ਪੈੜਾ ਉੱਪਰ ਲਾ ਕੇ ਦੇ ਸਿਰ ਫਿਰਿਆ ਵਿੱਚ ਅੱਜ ਕੱਲ ਸਾਨੂੰ ਆਹ ਦੱਸਣ ਲੱਗੇ ਨੇ ਪਰਖਣ ਲੱਗ ਗਏ ਜਿਹੜੇ ਨਾ ਵੀ ਨੀ ਲੈਂਦੇ ਸੀ ਜਾਣੂ ਲੈ ਲੈ ਗਏ ਨਵੇਂ ਸ਼ਰਾਰੂ ਸ਼ੇਰ ਤੇ ਮੈਨੂੰ ਪਾਸ ਕਹਿ ਗਏ ਗਏ ਔਖਾ ਹੋਇਆ ਪਿਆ ਹੈ ਮਗਰੋਂ ਲੋੜਾ ਯੋਗਾ ਨੂੰ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ ਆਓ ਸਭ ਦੇ ਕਹਿੰਦੇ ਬਾਹਰ ਦੇ ਵਿੱਚ ਤਗੜੀ ਕਹਿੰਦੇ ਬਾਲ ਕਰਨ ਲਈ ਫੇਰ ਖਿਲਾੜੀ ਤਿਆਰ ਹੈ ਉਹ ਕਹਿੰਦਾ ਬਾਲ ਇੱਧਰ ਸਿੱਟ ਮੇਰੇ ਅਜੇ ਫਿੱਟ ਨਹੀਂ ਪਰ ਪਤਾ ਲੱਗੂ ਕਿਹੜਾ ਕਿੱਥੇ ਪਰਫੈਕਟ ਹੈ ਇਹਦੇ ਗੱਲਾਂ ਵੱਡੀਆਂ ਹੋ ਰਹੀ ਹੈ ਸਰਾਵਾਂ ਵਾਲਾ ਸਿੱਬੀ ਹੈ ਖੇਡਦੇ ਬਰਾਦ ਵਿੱਚ ਆਓ ਕਹਿੰਦੇ ਚੜ੍ਹਦੀ ਬਰੇਸਾਂ ਨੋਈ ਉੜਦੀ ਤੇ ਦੂਜੇ ਪਾਸੇ ਗਾਲੇ ਗਾਲੇ ਨੂੰ ਵੱਡਾ ਤਜਰਬਾ ਕਦੇ ਪੀਰੀ ਪੀਰੀ ਕਲੱਬ ਲਈ ਕਦੇ ਸ਼ਹੀਦ ਭਗਤ ਸਿੰਘ ਕਲੱਬ ਦੁਆਬੇ ਦੀ ਗਲੀ ਖੇਡਣ ਵਾਲਾ ਮੁੰਡਾ ਕਦੇ ਬੋਲੀ ਸ਼ਹਿਰ ਦੇ ਕਲੱਬ ਲਈ ਖੇਡਿਆ ਇਹ ਅੱਜ ਕਦੇ ਕਾਲੇ ਗਾਲੀ ਧਰਤੀ ਦਾ ਕਦੇ ਮੰਗੇ ਘੋੜੀਆਂ ਦੇ ਸਮੈਲ ਕਲੱਬ ਲਈ ਆਹ ਤਗੜਾ ਪ੍ਰਦਰਸ਼ਨ ਕੀਤਾ ਪਰ ਆਹ ਮੁੰਡਾ ਖੇਡ ਮੈਦਾਨ ਦੇ ਵਿੱਚ ਲਓ ਪਹਿਲਾਂ ਅੰਦਰ ਖੇਡੀ ਹੈ ਫਿਰ ਓਪਨ ਐਂਟਰੀ ਕੀਤੀ ਹੈ ਤੇ ਓਪਨ ਦਾ ਵੱਡਾ ਟੂਰਨਾਮੈਂਟ ਹੈ ਜਿਹੜਾ ਖੇਡਿਆ ਜਾ ਰਿਹਾ ਹੈ ਖੇਡ ਦੇ ਮੈਦਾਨ ਵਿੱਚ ਲਓ ਸਾਹਮਣੇ ਕਹਿੰਦੇ ਬਾਲ ਸਿੱਧੀ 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 ਤੇ ਕਾਲੇ ਗਿਆਲਾ ਜਿਹੜੇ ਮੈਦਾਨ ਵਿੱਚ ਟਰਾਈ ਕਰਦਾ ਆਇਆ ਹੈ ਕਈ ਬੱਚਿਆਂ ਨੂੰ ਬੇਨਤੀ ਤੁਸੀਂ ਪਾਸੇ ਦਿਓ ਕਈ ਫਿਲਡਰ ਦਾ ਭੁਲੇਖਾ ਪੈ ਜਾਂਦਾ ਹੈ ਖੀਰੇ ਕਹਿ ਛੋਟਿਆਂ ਵੀਰਾਂ ਨੂੰ ਵੀ ਸਾਈਡ ਤੇ ਰਹਿਣਗੇ ਮੇਰੀ ਬੇਨਤੀ ਹੈ ਉਧਰ ਮੇਰੀ ਬੇਨਤੀ ਹੈ ਜਿਹੜੇ ਛੋਟੇ ਛੋਟੇ ਬੱਚੇ ਸਾਡੇ ਬਾਲਾਂ ਚ ਅੱਗੇ ਲੈਂਦੇ ਆ ਉਹ ਗਰਾਊਂਡ ਤੋਂ ਥੋੜਾ ਜਿਹਾ ਪਿੱਛੇ ਨੂੰ ਰਹਿਣਗੇ ਬਹੁਤ ਵੱਡਾ ਭਾਰਵਾਨ ਹੈ ਜਿੰਨੇ ਵੀ ਸਾਡੇ ਛੋਟੇ ਵੀਰ ਹੈ ਉਧਰ ਨਹੀਂ ਹੈਗੇ ਵੀ ਬਾਲ ਪਾਉਣੀ ਫੇਰ ਕਿੱਥੇ 5 ਮਿੰਟ ਬਾਅਦ ਬੰਦ ਹੋਇਆ ਬਾਈ ਯਾਰ ਬਾਲ ਪੈਰੀਆਂ ਦੇ ਉੱਪਰ ਮੈਂ ਦਿਖਾ ਦੇ ਕਿੱਥੇ 5 ਮਿੰਟ ਬਾਅਦ ਬੰਦ ਹੋਇਆ ਤੂੰ ਆ ਵੀ ਦੱਸ ਦੇ ਛੱਕੇ ਮਾਰੇ ਸੀ ਆਓ ਸਾਹਮਣੇ ਇਹ ਪਰਸੋਂ ਦੀ ਗੱਲ ਹੈ ਕੋਈ ਬਾਲੀ ਵੱਡੀ ਤਰੀਕ ਨੀ ਇਹ ਪਰਸੋਂ ਦੀ ਗੱਲ ਹੈ ਲਾਪੜੀ ਦਾ ਇਹਦੇ ਕਿੰਨੇ ਛੱਕੇ ਮਾਰੇ ਆ
ਕਈਆਂ ਨੂੰ ਤਾਂ ਐਂ ਲੱਗਦਾ ਜਿਵੇਂ ਵੀਡੀਓ ਗੇਮ ਲੱਗੀ ਹੁੰਦੀ ਹੈ। ਲਾਓ ਸਾਹਮਣੇ ਕਿਹੜੇ ਕਮਾਲ ਕਰਦੀ ਹੈ, ਆਓ ਮੁੰਡੇ ਦੀ ਕਦੇ ਬੱਲੇ ਬੱਲੇ ਕਰਾਉਂਦੀ ਹੈ। ਹੁਣ ਖੁਰਪੀ ਤਾਂ ਆਪਣੇ ਤਜਰਬੇ ਤੋਂ ਕੁਝ ਦੱਸਣ ਲਈ ਆਇਆ ਹੈ। ਇਹ ਮੈਨੂੰ ਲੱਗਦਾ ਹੁਣ ਦੇ ਸਾਰਾ ਕੰਮ ਜਿਹੜਾ ਟਿਕਾਣੇ ਲਾਉਂਦਾ ਹੈ, ਇਹ ਆ ਕੇ ਕਾਲੇ ਕੁੜੀ ਧੁਰਦੀ ਆ ਬਹੁਤ ਬਹੁਤ ਕਦੇ ਖੋਲਣ ਬੱਲੇ ਬੱਲੇ ਕਰਵਾ ਰਿਹਾ ਹੈ। ਵੀ ਪ੍ਰਜਾਨ ਮਿਹਰਬਾਨ ਪਾਈ ਰਹੀ ਉਹ ਕਬਰ ਪਿਆਰਾਂ ਦੀ ਅਰਥਾਂ ਤੇ ਗੱਲ ਆ ਗਈ ਨਾ ਕੇ ਚਿੱਤਾ ਹਾਰਾਂ ਦੀ ਕੱਟੇ ਤੋਂ ਬਹਿਮ ਸੋਹਣਿਆ ਕਦੇ ਵੀ ਵਿਚੋਲੇ ਸੋਨੇ ਦੀ ਫੀਲਿੰਗ ਲੈ ਗਏ ਮਿੱਤਰਾਂ ਚਮਕੇ ਪਿੱਤੋਲੇ ਦੱਸ ਕੀ ਲਾਉਣੀ ਅੱਗ ਕਮਲਿਆ ਇਹਨਾਂ ਨੋਟਾਂ ਨੂੰ ਤੇਰੀ ਬੋਲਣ ਲਾਤਾ ਲੋਕਾਂ ਨੂੰ ਦੱਸਦੇ ਦੱਸਦੇ ਵੀਰੇ ਓਵਰ ਬਾਅਦ ਸਕੋਰ ਦੱਸਾਂਗੇ ਜੀ। ਆਪਾਂ ਨੂੰ ਬੋਲਣਾ ਪੈਣਾ ਸਰਾਵਾ ਵਾਲਿਆ ਖੇਡਦੇ ਰਾਉਂਡ ਵਿੱਚ ਛੱਤੀ ਹੋ ਗਏ ਹੈ, ਛੱਤੀ ਹੋ ਗਏ ਜੀ, 100 ਤੇ 6 ਬਣਾਉਣੇ ਆ, 134 ਬਣਾਉਣੇ, 134 ਹਾਂ 134 ਖੇਡ ਦੇ ਬਾਅਦ ਵਿੱਚ 36 ਹੋ ਗਏ ਤੇ 96 ਬਾਕੀ ਰਹਿ ਗਏ, 36 ਹੋ ਗਏ ਜੀ, 36 ਦੋ ਓਵਰ ਦੀ ਸਮਾਪਤੀ ਤੇ 36 ਰਨ ਹੋ ਗਏ ਵਾਲਿਆਂ ਨੂੰ, ਹਾਂਜੀ ਹਾਂਜੀ ਦੋ ਹੋ ਗਏ ਹੁਣ ਉਤਲੇ ਰਹਿ ਗਏ ਆ ਤੇ ਥੱਲੜੇ ਨਿਪੜ ਗਏ ਆ। ਆਓ ਸਾਹਮਣੇ ਗੱਲ ਆ ਰਹੀ ਹੈ ਖੇਡ ਦੇ ਬਾਅਦ ਵਿੱਚ, ਵਾਕਈ ਕੋਹਲੀ ਨੇ ਕਿਹਾ ਉਹੀ ਗੱਲ ਰਹਿ ਗਈ ਹੋਗੀ, ਲੋੜੀ ਪੈਣੀ ਹੈ। ਆਓ ਸਾਹਮਣੇ ਵੇਖਾ ਜੀ ਵੀ ਵਾਲ ਪਾਉਂਦੀ ਫੇਰ ਸਰਾਵਾਂ ਵਾਲਾ ਕਹਿੰਦੇ ਗੁਰਪ੍ਰੀਤ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ, ਆਓ ਬੈਟ ਕੋਟੀ ਦਾ ਦੋ ਟੀਮਾਂ ਦੇ ਦਰਮਿਆਨ ਉਧਰੋਂ ਮੇਨਾ ਵੀ ਉੱਠ ਕੇ ਖੜਾ ਹੋ ਗਿਆ, ਜਦੋਂ ਖੁਜੜੇ ਨੇ ਕਹਿੰਦੇ ਇੱਕ ਓਵਰ ਚ ਕਹਿੰਦੇ ਗਾਂ ਟਿਕਾਣੇ ਲਾਈਦਾ, ਮੇਨਾ ਬਰਾਬਰ ਵੀ ਉੱਠ ਕੇ ਕਹਿੰਦੇ ਖੜਾ ਹੋ ਗਿਆ। ਆਓ ਬਾਲ ਪਾਉਂਦੀ ਫੇਰ ਮੈਨੂੰ ਲੱਗਦਾ ਉਹਨੇ ਬਾਜੀ ਵੀ ਨੀ ਪਾਉਣੀ, ਮੈਂ ਵੀ ਲੱਗਿਆ ਤੇਰੀ ਬਾਜੀ ਦੇ ਚਰਨ ਦੇ ਹੋਰੇ ਲਾਓ ਸਾਹਮਣੇ ਖੇਡ ਦੇ ਬਰਾਂਡ ਵਿੱਚ ਆਪਣੇ ਅਜੀ ਕਹਿੰਦੇ ਵੀ ਜਿੰਨੀਆਂ ਵੀ ਦਾਈਆਂ ਮਾਰੂਗਾ ਤੇ ਉਹਨੇ 100-100 ਦੇ ਨੀ 200-200 ਦੇ ਦੇਵਾਂਗੇ ਆਪਾਂ, ਗੱਲਾਂ ਲੱਗ ਰਹੀਆਂ ਟਿਕਾਰੀ ਖੇਡ ਦੇ ਬਰਾਂਡ ਵਿੱਚ, ਦਾਈ ਮਾਰਨ ਵਾਸਤੇ ਬਾਲ ਵੀ ਹੋਣੀ ਚਾਹੀਦੀ ਐਵੇਂ ਥੋੜ੍ਹਾ ਛਾਲ ਮਰਾਈ ਜਾਂਦੀ ਉਹਦੀ। ਲਾਓ ਸਾਹਮਣੇ ਖੇਡ ਦੇ ਬਰਾਂਡ ਵਿੱਚ ਉਤਾਰ ਉਹ ਬੱਲੇ ਚੱਲ ਪਿਆ ਜੀ, ਚੱਲ ਪਿਆ ਐਡੀ ਸੋਚ ਸੋਚ ਲਾਭਾ ਆਪਣਾ ਆਪਣਾ ਲਾਓ ਸਾਹਮਣੇ ਕਿਹੜੇ ਖਿਲਾੜੀ ਖੇਡ ਬਣਾ ਦੇ ਜਾ ਸੀਰੀਆ ਕਾਬੂ ਕਰ ਲਾ ਸਰਾਵ ਵਾਲੇ ਨੂੰ, ਆਓ ਸਾਹਮਣੇ ਕਾਬੂ ਤੇ ਕਰਨਾ ਪੈਣਾ ਹੈ। ਆ ਸਰਾਵਾਂ ਵਾਲਾ ਕਹਿੰਦੇ ਗੁਰਪ੍ਰੀਤ ਬਾਲ ਪਾਉਣ ਲਈ ਤਿਆਰ ਹੈ ਪਰ ਕਾਲੇ ਕਿਉਂ ਨੇ ਇਹ ਕੈਚ ਨਹੀਂ ਛੱਡਦਾ, ਇਹਨਾਂ ਦੇ ਘਰੇ ਕਦੇ ਵਧੀਆ ਰਸ਼ ਨਹੀਂ ਛੱਡਿਆ, ਇਹਨੇ ਕੈਚਾਂ ਦਾ ਛੱਡਣਾ ਹੈ ਪਰ ਮੈਨੂੰ ਲੱਗਦਾ ਉਹੀ ਹੋਊਗੀ ਹੁਣ ਸ਼ਮ ਸ਼ਮ ਰੋਂਦੀ ਹੈ ਬੀਤਗੀ ਵੇਲਾ ਪਲਦੀ ਤਲੀਆਂ। ਲਾਓ ਸਾਹਮਣੇ ਫਰੀਦ ਨੇ ਫੈਸਲੇ ਲਿਆ ਖੇਡ ਬਰਾਮ ਦੇ ਵਿੱਚ, ਲਾਓ ਕਾਲੇ ਗਏ ਨੂੰ ਮੌਕਾ ਮਿਲ ਗਿਆ ਸਾਹਮਣੇ, ਆਓ ਕਾਲੇ ਕੇ ਵਾਲਾ ਹੈ
ਪਰ ਬਾਹ ਜਿਹੜੀ ਤਗੜੀ ਪਾਤੀ ਹੈ ਉਹਦੇ ਪਾਰ ਟਿਕਾਣੇ ਦੀ ਪਾਤੀ ਟਿਕਾਣੇ ਦੀ ਇਹ ਆ ਗੁਰਪ੍ਰੀਤ ਕਹਿੰਦੇ ਸ਼ਰਾਵਾਂ ਦੀ ਧਰਤੀ ਹੈ ਇਹਨੂੰ ਕਹਿੰਦੇ ਗੱਡੀ ਦਿੱਤੀ ਜਾਣੀ ਹੈ ਪਰ ਸ਼ਰਾਵਾਂ ਵਾਲਿਆ ਚਾਬੀਆਂ ਪਹਿਲਾਂ ਹੀ ਨਾ ਮਿਲ ਜਾਣ ਆ ਪਾਲਾਂ ਤਗੜਾ ਹੋ ਕੇ ਪਾਉਣੀਆਂ ਪੈਣੀਆਂ ਪਾਲਾਂ ਚੋਟੀ ਦੀਆਂ ਤੇਰੇ ਤੇ ਪੱਟੀਆਂ ਮੀਤਾਂ ਸਾਰੇ ਪਿੰਡ ਨੂੰ ਤੇ ਸਾਰੇ ਖੇਡਿਆ ਵੈਦ ਕਾਲੇ ਕਹਿੰਦੇ ਸ਼ਰਾਵਾਂ ਦਾ ਹੁਣ ਕਿਹੜੀ ਜਿੱਤੂ ਸ਼ੱਕ ਤੇ ਰਹਿਣੀ ਹੈ ਵੇਲਾ ਸ਼ਰਾਵਾਂ ਦਾ ਬੱਲੇ ਬੱਲੇ ਕਰਾ ਰਿਹਾ ਹੈ ਚੰਜਾ ਤੋਂ ਛੇ
6:07 हो गए है ते गोल बना के 40 ते 34 74 रन जेड़े बाकी रह गए है 74 रन जेड़े बाकी रह गए है लाओ फार बाउंड्री फेर इस ने जीता तैयार है ओनु भी बड़ा तैयार है पर सामने वाला बल्ले बल्ले कराई तुरे आउंदा है उधर कोई दीवार फिर वजूद ते करौंदा के फादा फेर दे नाम रह जो गया है तीन रह गए जी तीन तीन कितनी जो लोग ओनु पुठियां टी-शर्टा पाउंदा छोड़ है पर अज रूह ते सूर है इसे करके सिद्धि ਬੋਲੀ ਪਈ ਹੈ ਅੱਜ ਰੂਹ ਤੇ ਸੂਲ ਨੇ ਆਹ ਸਾਹਮਣੇ ਪੈਂਦੀ ਬਾਲ ਤੇ ਆਹ ਸੱਲੇ ਬੰਦੇ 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 ਰਾਰੀ ਦੇ ਨੂੰ ਲੱਗ ਰਾਏ ਆਊਟ ਆ ਜੀਤੇ ਆਊਟ ਆ ਆਊਟ ਆ ਕੋਈ ਨਾ ਪੁੱਛ ਲੋ ਕੋਈ ਗੱਲ ਆ ਪੈਰਾਂ ਨੇ ਫੈਸਲਾ ਦੇਣਾ ਪੈਰਾਂ ਨੇ ਆਊਟ ਆ ਆਊਟ ਆ ਰਾਰੀ ਕਦੇ ਆਊਟ ਆ ਵੀਰੇ ਆਊਟ ਆਊਟ ਹੋ ਗਿਆ ਆਊਟ ਰਾਰੀ ਜਿਹੜਾ ਆਊਟ ਹੋ ਗਿਆ ਹੈ ਜਿੰਨੀ ਮਰਜ਼ੀ ਲੈ ਮੇਰੇ ਤੋਂ ਪਹਿਲਾਂ ਤੇ ਜੀਤੇ ਨੇ ਕਦੇ ਬੱਲੇ ਬੱਲੇ ਕਰਾਤੀ ਹੈ ਆ ਜੀਤੇ ਨੇ ਕਦੇ ਬੱਲੇ ਬੱਲੇ ਕਰਾਤੀ ਹੈ ਆਉ ਸਾਹਮਣੇ ਖੇਡ ਦੇ ਨਾਮ ਦੇ ਵਿੱਚ ਹੁੰਦਾ ਕਰੇ ਵਿਸ਼ਵਾਸ ਆ ਗਿਆ ਵੀ ਬਹੁਤ ਰੂੜੀਆਂ ਚਲਾਈਆਂ ਸੀ ਚੌਕਾਂ ਤੋਂ ਬੜੇ ਬੱਕਰੇ ਬਣਾਤੇ ਪੁਲਿਸ 13 ਨੇ ਬਾਗ ਲਾ ਕੇ ਬਰਾਬਰ ਢਿੱਲਵਾ ਆ ਪੁੱਛੀ ਦੇ ਵੀ ਭਾਗ ਦੇ ਵੀਰਾਂ ਦੇ ਦਿੱਤੋ ਨਾ ਸੇਲੀ ਵੀ ਨਹੀਂ ਛੱਡ ਗਈ ਨਹੀਂ ਆਇਆ ਨਹੀਂ ਆਇਆ ਮਾਰ ਨਹੀਂ ਆਇਆ ਵੀਰੇ ਖੁਦਾ ਯਾਰੋ ਹਰੇ ਬੱਤੇ ਦੇ ਦੇਖੇ ਜਿਹੜਾ ਨਿਕਲੇ ਕੀ ਓਕੇ ਓਕੇ ਕਾਲੇ ਵੀਰੇ ਕਹਿ ਦੇਣਾ ਕੋਈ ਨਹੀਂ ਆਪਾਂ ਕਹਿ ਦਾਂਗੇ ਕ੍ਰਿਕਟ ਦੇ ਬਾਹਰ ਵਿਚਾਰ ਸੁਖਵੰਤ ਨੇ ਕਹਿੰਦੇ ਟਾਈ ਕੀਤੀ ਹੈ ਸਿੱਬੀਆਂ ਸਵਾਵਾ ਵਾਲਾ ਤੇ ਜੀ ਨੇ ਕਹਿੰਦੇ ਬੱਲੇ ਬੱਲੇ ਕਰ ਦਿੱਤੀ ਹੈ ਖੇਡ ਦੇ ਬਾਹਰ ਵਿੱਚ ਖਿੱਚਦੀ ਲਕੀਰ ਅੱਜ ਪਤਾ ਲੱਗੂਗੀ ਦਾ ਤਕੜਾ ਸਰੀਰ ਅੱਜ ਪਤਾ ਲੱਗਣਾ ਹੈ ਵੀ ਕਿਹੜਾ ਤਕੜਾ ਸਰੀਰ ਹੈ ਕਿਹਦੇ ਚਾਤੇ ਵੱਡੇ ਹੈ ਖੇਡ ਦੇ ਬਾਹਰ ਵਿੱਚ ਲਾਓ ਸਾਹਮਣੇ ਕਹਿੰਦੇ ਗੱਭਰੂ ਆਪਣੀ ਟੀਮ ਦੇ ਲਈ ਖੇਡ ਦੇ ਬਾਹਰ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ ਨਵੀਂ ਡਾਕਟਰ ਢੋਡੀ ਗੱਡੀਆਂ ਬਾਈ ਜਿਹੜੀ ਯਾਰ ਕਰਦੇ ਮਹਿਰਾਜ ਵਾਲੇ ਜਿਹੜੇ ਟਰਾਫੀਆਂ ਚੱਕਣ ਗਏ ਸੀ ਵਾਪਸ ਆ ਗਏ ਮੁੰਡੇ ਆਪਣੇ ਜ਼ਰੂਰ ਜਿਹੜਾ ਸੰਪਰਕ ਕਰਨ ਵੀਰਾਂ ਦੇ ਨਾਲ ਮੇਰੀ ਬੇਨਤੀ ਢੋਡੀ ਸਾਡਾ ਵੀਰ ਇਧਰਲੇ ਪਾਸੇ ਮਹਿਰਾਜ ਦੀ ਟੀਮ ਨੂੰ ਮਿਲ ਲਵੇ ਬਹੁਤ ਸੋਹਣਾ ਖੇਡੀ ਹੈ ਹਾਰਾਂ ਜਿੱਤਾਂ ਦੇ ਕਹਿੰਦੇ ਇੱਕ ਜ਼ਿੰਦਗੀ ਦਾ ਹਿੱਸਾ ਹੈ ਲਾਓ ਸਾਹਮਣੇ ਖੇਡ ਦੇ ਬਰਾਂਡ ਵਿੱਚ ਇਧਰਲੇ ਪਾਸੇ ਬੱਲੇ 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 ਚਾਰ ਓਵਰ ਕੋਈ ਥਾਂ ਦੱਸੀ ਜੀ ਕਿਤੇ ਬੈਠ ਗਈ ਹੈ ਉੱਥੇ ਕਰਦੇ ਉੱਥੇ ਮਨਵੀਰ ਆ ਗਿਆ ਮਨਵੀਰ ਬਾਲ ਪਾਉਂਦੇ ਇਸ ਲਈ ਤਿਆਰ ਆ ਖੇਡ ਦੇ ਮੈਦਾਨ ਦੇ ਵਿੱਚ ਆਓ ਸਾਹਮਣੇ ਬਾਲ ਪੈਰੀ ਉੱਧਰ ਆਓ ਬੱਲੇ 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 ਰਾਜੀ ਦੇ ਨਿਸ਼ੀ ਜੁੜ ਗਏ ਹੈ ਅਗਲੀ ਬਾਲ ਪਾਉਂਦੇ ਮਨਵੀਰ ਤਿਆਰ ਹੈ ਭਰ ਭਰ ਵਰਦੇ ਸੀ ਜੋ
ਲਓ ਸਮਾਂ ਬਦਲਦਾ ਲੈਣ ਦੇ ਖੜਦੇ ਵੇਖੇ ਵੇ ਉਹ ਪਾਰਕ ਨੇ ਕਿਹੜਾ ਜੋੜੇ ਰੁਕਾ ਦੂ ਉਹ ਡੁੱਬੇ ਤਰਦੇ ਤਰਦੇ ਡੁੱਬਦੇ ਵੇਖੇ ਵੇ ਕਹਿੰਦੇ ਸੀ ਜੋ ਬੈਬ ਦਾ ਕੋਈ ਇਲਾਜ ਨਹੀਂ ਤੇ ਚੌਕਾਂ ਦੇ ਵਿੱਚ ਖੋਪੇ ਧਰਦੇ ਵੇਖੇ ਮੈਂ ਫਕਤ ਫਬਲ ਦਾ ਕਦੇ ਕਿਸੇ ਨੂੰ ਪੁੱਛ ਕੇ ਨਾ ਉਹ ਵੱਡੇ ਵੱਡੇ ਜੇਤੂ ਹਰਦੇ ਵੇਖੇ ਮੈਂ ਪਾਰਸ ਮਾਨ ਕਰੀ ਨਾ ਫੋਕੀ ਸ਼ੌਰ ਤੋਂ ਹਾਂ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ ਆਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ ਗੱਲਾਂ ਪਾਰਸ ਮੂਵ ਦੀ ਹੈ ਆਰ ਕਹਿੰਦੇ 9 ਸਤੰਬਰ ਨਾਲ ਜੁੜੀ ਹੈ ਮੂਵ ਦੇ ਵੱਡੇ ਮੇਲੇ ਦੀ ਲੱਗਦੇ ਟਿਕਾਣੇ ਜੱਟ ਦੀ ਹੈ ਨਾਉ ਸਾਹਮਣੇ ਬਾਹਰ ਪੈ ਰਹੀ ਹੈ ਆਹ ਬਲਵੀਰ ਹੈ ਤੇ ਉਹ ਤਾਰੇ ਕੇ ਰੱਖ ਗਿਆ ਪੈਂਦੀ ਬਾਂਦ ਹੋਰ ਕੋ ਮੁੰਡਵੀਰ ਨੇ ਵੀ ਪਹਿਲੀ ਦੇ ਭਾਵੇਂ ਛੱਕਾ ਵੱਜਿਆ ਤੇ ਦੋ ਬਾਲਾਂ ਪਾ ਕੇ ਖੇਡੇ ਨੂੰ ਦੋਸ਼ੇ ਹੈ ਆਹ ਸਿੱਧਰਾਂ ਦੀ ਹਿੱਤ ਵੀ ਲਾਦੇਨ ਵਰਗੀ ਦੰਦੇ ਪੱਕੀਆਂ ਗਰਾਰੀਆਂ ਦੀ ਭੋਰ ਦਿੰਦੇ ਹੈ ਆਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਮਨਵੀਰਾਂ ਰਹੀ ਹੁਣ ਇੱਕੀ ਉਮਰ ਹੈ ਚੜ੍ਹਦੀ ਪ੍ਰੇਸ ਹੈ ਤੇ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਮਾਲ ਕਰ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ ਹਾਰਾ ਜਿੱਤਾਂ ਦੇ ਫੈਸਲੇ ਹੈ ਤੇ ਵਧੀਆ ਰਾਉਂਡ ਕਰਦੇ ਖੇਡ ਦੇ ਮੈਦਾਨ ਵਿੱਚ ਸਵਾਗਤ ਵਧਿਆ ਪਿਆ ਜਿਹੜੇ ਭਗੜੇ ਪੈਂਦੇ ਆ ਸਮਾਪਤ ਪੰਜਾਂ ਤੋਂ ਬਾਅਦ 82 ਬਣ ਗਏ 82 ਪੰਜਾਂ ਤੋਂ ਬਾਅਦ 5 ਓਵਰ 82 ਹੋ ਗਏ ਬਣ ਗਏ ਹੈ ਤੇ ਮੈਨੂੰ ਲੱਗਦਾ ਜਿਹੜੇ 3 ਓਵਰਾਂ 'ਚ 52 ਸਕੋਰ ਬਾਕੀ ਰਹਿ ਗਏ ਹੈ ਵਾਕਈ ਗੱਲਾਂ ਲੱਗਦੀਆਂ 3 ਕਹਿੰਦੇ ਓਵਰਾਂ ਦੇ ਵਿੱਚ ਜਿਹੜੇ 52 ਸਕੋਰ ਬਾਕੀ ਖੇਡ ਮੈਦਾਨ ਦੇ ਵਿੱਚ ਬਹੁਤ ਵਧੀਆ ਕਹਿੰਦੇ ਧਾਰਵਾ ਉਸਦੇ ਪਾਸੇ ਸ਼ਹੀਦ ਗੁਰਜੀਤ ਸਿੰਘ ਬਿੱਟੂ ਜੀ ਕਹਿੰਦੇ ਮਾਣ ਹੈ ਇਸ ਪਿੰਡ ਦਾ ਮਾਣ ਹੈ ਪੰਜਾਬ ਦਾ ਤੇ ਮਾਣ ਬੜੇ 82 ਹੋ ਗਏ 82 ਜੀ ਕਹਿੰਦੇ ਬਹੁਤ ਵੱਡੀ ਕੁਰਬਾਨੀ ਹੈ ਉਹਦੇ ਦੇ ਪਾਸੇ ਸ਼ਹੀਦ ਗੁਰਜੀਤ ਸਿੰਘ ਜੀ ਬਿੱਟੂ ਉਹਨਾਂ ਦੇ ਪਾਪਾ ਜੀ ਸਰਦਾਰ ਸਾਧੂ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ ਮੈਂ ਦਿਲੋਂ ਧੰਨਵਾਦ ਕਰਾਂਗਾ ਜਿਹਨਾਂ ਨੂੰ ਮਾਣ ਹੈ ਕਿ ਕਿੰਨੀ ਵੱਡੀ ਕੁਰਬਾਨੀ ਹੈ ਕਿ ਮੈਂ ਪਹਿਲਾਂ ਗੱਲਾਂ ਕੀਤੀਆਂ ਵੀ ਵਿਵਾਰ ਜਾਵਰ ਦੇ ਕੌਮ ਦੀ ਖਾਤਰ ਉਹ ਸਦਾ ਜਿਉਂਦੇ ਰਹਿੰਦੇ ਨੇ ਆਓ
जीता वाला पा रहा है जीते भाई सारी कहानी तेरे होते खड़ी है सारी कहानी तेरे होते खड़ी है तेरे हिसाब का मैच चल रहा है मैनू लगता लखे भाई एक आ गया हो सकता है तेरे हिसाब का मैच चली जाता है आ मैच ओवर तेरे उठी पैने है आओ सामने बार पाऊंगी फिर इस वे भी आपे बार है कि असी भी आपे बार पाए साथ उसके खिलाफ वाले असी भी आपे बार पाए साथ उसके खिलाफ वाले ताली गला खेगड़ा और ताली मारी रह गई शेरी ताली कर दी दिया कितिया ठोक ठोक के बल्ला की किए रे हे देवराज बेटा हे मुंडा पुराने ती अरे रा हकीम है जेड़ा करे ठीका हे देवराज बेटा ओ कोई दीवार कितिया शेरण 36 40 95 2 over 48 2 over 48 रह गए जी ਲੰਗਾ ਕੌਣ ਮਨਵੀਰ ਹੈ ਲੈ ਜ਼ੋਰ ਬੋਲ ਕਹਿੰਦੇ ਕਬੂਤਰ ਫੜਾ ਓ ਇੱਧਰ ਗਿਆ ਇੱਧਰ ਆਪਣੀ ਰਮਾਲ ਦਾ ਕੌਣ ਕਸਮਾ ਯਾਰ ਲਾਓ ਸਾਹਮਣੇ ਜੇ ਲੱਖਾਂ ਵਾਰ ਲਾਉਣਾ ਤੇ ਵੀ ਤਾਂ ਉਸ ਨਾਲ ਕਰੇਗਾ ਲੱਭੀ ਕਦੇ ਭਰਾ ਸਾ ਲੱਗਾ ਦਾ ਵੀ ਬੈਂਕ ਕੌਣ ਜੋ ਸੋ ਰਿਹਾ ਹੈ ਜਿਹੜਾ ਫਤੀ ਉਹਦੀ ਖੇਡ ਦੇ ਬਾਹਰ ਹੋ ਗਿਆ ਪਰ ਉਸ ਤੋਂ ਬੜੇ ਤੁਸੀਂ ਆਏ ਕਰੋ ਇੱਕ ਵੱਡੀ ਦੀ ਵਧੀਆ ਹੈ ਇਧਰ ਕਿਤੇ ਤੁਸੀਂ ਇੱਥੇ ਅੱਡਾ ਕਰਾ ਰਹੇ ਹੋ ਲਾਓ ਸਾਹਮਣੇ ਖੇਡ ਦੀ ਬਾੜ ਵਿੱਚ ਪਹਿਲਾਂ ਵਧੀਆ ਨੇ ਆਓ ਸਾਹਮਣੇ ਵੀ ਦੋ ਦੇ ਇੱਕ ਮਾੜਾ ਦੇ ਦੂ ਤੇ ਦੋ ਦੋ ਲਾਈ ਫਿਰਦਾ ਹੈ ਬਦਵੀਰ ਦਾ ਕਿਤੇ ਖੇਡ ਦੇ ਬਾੜ ਵਿੱਚ ਜਿਹੜੀਆਂ 12 ਬਾਲਾਂ ਦੀ ਕਿਤੇ ਬਾਕੀ ਵੀਰੇ 12 ਬਾਲਾਂ 39 ਬਾਕੀ ਹੈ ਇੱਕ ਘੱਟ 40 ਬਾਕੀ ਹੈ 12 ਬਾਲਾਂ ਦੇ ਵਿੱਚ ਆਪ ਸਾਹਮਣੇ ਬਲਵੀਰ ਵਾਰ ਪਾ ਰਿਹਾ ਫੇਰ ਦੇ ਗਰਾਉਂਡ ਦੇ ਵਿੱਚ ਆਓ ਪਹਿਲੀ ਵਾਈਡ ਜਿਹੜੀ ਬਾਲਾਂ ਪਰ ਇਸ਼ਾਰੇ ਹੋ ਗਏ ਹੈ ਪਹਿਲੀ ਵਾਰ ਜਿਹੜੀ ਵਾਈਡ ਹੈ ਰਵੀ ਚੋਕੇ ਭਾਈ ਨੂੰ ਸਮਝਾਵਾ ਹੈ ਵੀ ਤੇਈ ਨੂੰ ਸਾਰਿਆਂ ਨਾਲੋਂ ਛੱਡ ਕੇ ਦੂਜਾ ਵਰ ਦਿੱਤਾ ਹੈ ਇੱਥੇ ਤੱਕ ਸੇ ਗੱਲਬਾਤ ਵਾਲੀ ਹੈ ਤੇਰੇ ਤੇ ਫੁੱਟੀਆਂ ਮੀਂਦਾਂ ਨੇ ਤੇਰੇ ਤੇ ਮਾਰ ਕੀਤਾ ਮੁੰਡਿਆਂ ਨੇ ਤੇ ਮਾਂ ਤੇ ਖਰਾਬ ਕਰਨਾ ਚਾਹਣਾ ਹੈ ਆਓ ਸਾਹਮਣੇ ਮਾਂ ਪੌਦਰੀ ਕਹਿੰਦੇ ਬਦਵੀਰ ਯਾਰ ਹੈ ਇਸ ਵੇਲੇ ਸ਼ਰਾਬਾ ਦੀ ਗੱਲ ਹੈ ਸਾਹਮਣੇ ਗਗਨ ਹੈ ਆਓ ਮੁੰਡਾ ਕਹਿੰਦੇ ਖੋਸੇ ਪਰਿਵਾਰ ਦਾ ਬਾਹਰ ਬੈਰੀ ਫੇਰ ਆਹਾ 32 ਰਹਿ ਗਏ ਜੀ 32 ਬਾਲਾਂ 11 ਦੇ ਰਨ 32 ਫੜਕਾ ਦੂਰ ਤੱਕ ਸੁਣਦਾ ਹੈ ਚੱਲੀ ਜਾਂਦਾ ਬਈ ਯਾਰ ਸਹੀ ਤਾਂ ਚੱਲੀ ਜਾਂਦਾ ਯਾਰ ਕਈ ਕਈ ਆਈ ਯਾਰ 32 ਰਹਿ ਗਏ ਨਾ 32 ਜਿਹੜੀ ਖੇਲੀ ਜਾਣੀ ਆ ਤੂਫਾਨ ਵੱਧ ਆ ਕਹਿੰਦੇ ਵੱਡਾ ਮੇਲਾ ਹੋ ਰਿਹਾ
ਸ਼ਖੀਰਾ ਤੇ ਲੋਹੇ ਨਾਲ ਜਾਸੂ ਮਰੀਦ ਜਸਪਿੰਦਰ ਉਦੀ ਉਹਦੇ ਪਿੰਦਰ ਵਰਗੇ ਭਰਾ ਨੂੰ ਸਾਡੀ ਸਦੀ ਦਿੱਤੀ ਹੈ। ਇੱਕ ਪਲੇਅਰ ਬਾਹਰ ਹੋਵੇਗਾ ਤੇ ਵੱਡਾ ਮੇਰਾ ਹੋਵੇਗਾ
ਮੁੰਡੀ ਦੇ ਕਹਿੰਦੇ ਬੱਲੇ ਬੱਲੇ ਖੜਾ ਦੀਆਂ ਮੇਰੇ ਵੀ ਉਹ ਪੈ ਗਏ ਜਿੱਤ ਕੀ ਕਾਲੇ ਗਏ ਜੀ 112 ਬੱਲੇ ਦੇ ਆਇਆ 112 ਬੱਲੇ ਦੇ ਆਇਆ ਮੇਲਾ ਦਾ ਚਾਰ ਬਾਲਾ ਰਹਿੰਦੇ ਜਿੱਤ ਗਏ ਜੀ ਕਾਲੇ ਕੇ ਚਾਰ ਬਾਲਾ ਰਹਿੰਦੇ 134 ਚੇਂਜ ਕਰਦੇ ਆ ਫਾਈਨਲ ਮੈਚ ਮਲੂਕਪੁਰ ਵਰਸਿਸ ਕਾਲੇ ਕੇ ਧੰਨਵਾਦ ਵੀਰੇ ਜਿਨ੍ਹਾਂ ਨੇ ਸ਼ੇਅਰ ਕੀਤਾ ਤੇ ਜਿਨ੍ਹਾਂ ਨੇ ਲਾਈਵ ਦੇਖਿਆ ਵੀਰੇ ਸਕੋਰ ਵੀਰੇ 112 ਹੋ ਕੇ ਮਿਲਦਾ ਧੰਨਵਾਦ ਵੀਰੇ ਧੰਨਵਾਦ।